ਸਤਿਕਾਰ ਦੋਸਤੋ ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮੈਕਰੋਨੀ ਪਾਸਤਾ ਤੇ ਇਸ ਲਈ ਬਣਾਉਣ ਨੂੰ ਅਸੀਂ ਇੱਕ ਪੈਕੇਟ ਮੈਕਰੋਨੀ ਲੈ ਲਈਏ ਤੁਸੀਂ ਕੋਈ ਵੀ ਮੈਕਰੋਨੀ ਯੂਜ਼ ਕਰ ਸਕਦੇ ਹੋ ਹੁਣ ਅਸੀਂ ਇਸ ਨੂੰ ਉਬਾਲਾਂਗੇ ਤੇ ਮੈਕਰੋਨੀ ਨੂੰ ਉਬਾਲਣ ਤੋਂ ਪਹਿਲਾਂ ਅਸੀਂ ਇਹਦੇ ਵਿੱਚ 1 ਚਮਚਾ ਘਿਓ ਤੇ ਅੱਧਾ ਚਮਚਾ ਲੂਣ ਦਾ ਐਡ ਕਰ ਦਿੱਤਾ ਹੈ ਤੇ ਤੁਸੀਂ ਮੈਕਰੋਨੀ ਨੂੰ ਨਾਲ-ਨਾਲ ਚਲਾਉਂਦੇ ਰਹੋ ਤਾਂ ਕਿ ਇਹ ਥੱਲੇ ਚਿਪਕ ਨਾ ਜਾਵੇ ਆ ਵੇਖੋ ਜੀ ਸਾਡੀ ਮੈਕਰੋਨੀ ਚੰਗੀ ਤਰ੍ਹਾਂ ਫੁੱਲ ਗਈ ਹੈ ਇਹ ਤੁਹਾਨੂੰ ਦਿਖਣ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ ਫੁੱਲੀ ਫੁੱਲੀ ਇੱਕਦਮ ਨਜ਼ਰ ਆ ਰਹੀ ਹੈ ਹੁਣ ਅਸੀਂ ਇਸ ਨੂੰ ਤੜਕੇ ਦੇ ਵਿੱਚ ਮਿਲਾਵਾਂਗੇ ਇਹ ਤੜਕਾ ਭੁੰਨਣ ਲਈ ਹੁਣ ਅਸੀਂ ਸ਼ਿਮਲਾ ਮਿਰਚ ਪਿਆਜ਼ ਤੇ ਆਪਣੀ ਹਰੀ ਮਿਰਚ ਪਹਿਲਾਂ ਹੀ ਕੱਟ ਕੇ ਰੱਖ ਲਈ ਤੇ ਹੁਣ ਅਸੀਂ ਇਸ ਦਾ ਤੜਕਾ ਤਿਆਰ ਕਰਕੇ ਉਸ ਦੇ ਵਿੱਚ ਮੈਕਰੋਨੀ ਪਾ ਦੇਵਾਂਗੇ ਤੇ ਹੁਣ ਅਸੀਂ ਇਸ ਦੇ ਵਿੱਚ 1 ਚਮਚਾ ਘਿਓ ਐਡ ਕਰਾਂਗੇ ਤੁਸੀਂ ਰਿਫਾਈਂਡ ਆਇਲ ਜਾਂ ਫਿਰ ਤੇਲ ਵੀ ਐਡ ਕਰ ਸਕਦੇ बारीक कटिया हुई सब्जियां ऐड करेंगे तुसी इस दे विच टमाटर भी ऐड कर सकते हो ਸਪਰਿੰਕਲ ਕਰ ਸਕਦੇ ਹੋ ਜਿਸ ਨਾਲ ਉਸਦਾ ਟੇਸਟ ਹੋਰ ਵੀ ਚੰਗਾ ਹੋ ਜਾਵੇਗਾ